अस्सलाम वालेकुम जी। उम्मीद करते सारे भरा ठीक ठाक होंगे जी। साडा नवा चैनल रशीद शहीदी गोट फार्म मौजूद है जी अपने माल च। तुहानू शौक करवाने जानवरों का। तकरीबन काफ़ी ही देर बाद वीडियो बना रहे हैं। नाले हाजी साहब नाल गल करते हैं जी, हाजी अबरार साहब नाल। नाले कुछ जानवरों का शौक करवावांगे तुहानू जी। अस्सलाम वालेकुम जी। वालेकुम सलाम जी। हाजी साहब की हाल चाल? अलहमदुलिल्लाह जी। हाजी साहब ਆਪਾਂ ਜਿਹੜਾ ਨਵਾਂ ਚੈਨਲ ਬਣਾਇਆ ਜੀ ਉਹਦਾ ਤੇ ਹੁਣ ਇਹਦਾ ਮਕਸਦ ਕੀ ਹੈ ਚੈਨਲ ਬਣਾਉਣ ਦਾ ਜੀ? ਮਕਸਦ ਇਹੀ ਹੈ ਜੀ ਚੈਨਲ ਬਣਾਉਣ ਦਾ ਕਿ ਰਹਿਨਮਾਈ ਦੋਸਤਾਂ ਭਰਾਵਾਂ ਦੀ, ਆਪਣਾ ਸ਼ੌਕ ਕਰਾਵਾਂਗੇ ਇਹਨਾਂ ਨੂੰ। ਠੀਕ ਹੈ, ਅੱਜ ਕਿਹਦਾ ਸ਼ੌਕ ਕਰਵਾਉਣ ਲੱਗੇ? ਪਹਿਲਾਂ ਸ਼ੌਕ ਜੀ ਅੱਜ ਜਾਨਵਰਾਂ ਦੀ ਖੜੇ ਮੋਰ ਦਾ ਕਰਾਵਾਂਗੇ ਪਹਿਲਾਂ। ਚਲੋ ਜੀ, ਮੋਰ ਦਾ ਸ਼ੌਕ ਕਰਵਾਉਣੇ ਆ ਜੀ ਤੁਹਾਨੂੰ। ਇਹ ਆਪਣਾ ਕਾਲਾ ਮੋਰ ਆ ਜੀ। ਆਹ छोटे ਹੁੰਦੇ ਦੀ ਤੁਸੀਂ ਵੀਡੀਓ ਕਾफ़ी ਦੇਖੀਆਂ ਆਪਣੇ ਚੈਨਲ ਤੇ ਦੇਖੀਆਂ ਹੋਣਗੀਆਂ ਵੀਡੀਓ ਜੀ। ਤੇ ਹਾਈ ਸਾਹਿਬ ਕੋ ਇਹਨਾਂ ਦੀ ਖਸੂਸੀਅਤ ਵੀ ਪੁੱਛਦੇ ਆ ਤੇ ਇਹਨੂੰ ਕਿਉਂ ਰੱਖਿਆ। 2 ਬੱਕਰੇ ਸੀ ਤੇ ਬਾਕੀ ਹਾਈ ਸਾਹਿਬ ਨਾਲ ਗੱਲਬਾਤ ਕਰਦੇ। ਸਭ ਜਿਹੜਾ ਆਪਣਾ ਦੂਸਰਾ ਬੱਕਰਾ ਸੀ ਇਹਦੇ ਨਾਲ ਜੋ ਛੋਟੇ ਹੁੰਦੇ ਉਹ ਬੱਕਰਾ ਦੇ ਦਿੱਤਾ ਜੀ। ਅੱਛਾ ਜੀ, ਹੁਣ ਆਪਾਂ ਬੱਕਰੀਆਂ ਇੱਕੋ ਕਰਾਸ ਕਰਾ ਰਹੇ। ਇੱਕੋ ਕਰਾਸ ਕਰਾਈਆਂ, ਉਹ ਵੀ ਲਿਆਵਾਂਗੇ ਵਾਪਸ ਇਨਸ਼ਾਅੱਲਾ। ਉਹ ਹੁਣ ਖੜਾ ਉਹ ਵਿਹਾੜੀ ਦੇ ਵਿੱਚ ਭਾਈ ਖਲੀਰ ਕੋਲ ਆਇਆ ਬੱਕਰਾ। ਠੀਕ ਤੇ ਬੱਕਰਾ ਲਿਆਵਾਂਗੇ। ਉਹ ਠੀਕ ਹੋ ਗਿਆ। ਉਹ ਦਿੱਤਾ ਸੀ ਖਾਰੀਆਂ ਚ ਭਾਈ ਮੁਬਸ਼ਰ ਨੂੰ। ਠੀਕ ਹੋ ਗਿਆ। ਤੇ ਆਪ ਰੱਖ ਲਿਆ ਜੀ? ਇਹ ਆਪ ਰੱਖ ਲਿਆ। ਇਹ ਵੀ ਭਾਈ ਮੁਬਸ਼ਰ ਨਾਲ ਗੱਲਬਾਤ ਹੋਈ, ਸਮਝ ਲਓ ਉਹਦਾ ਹੀ ਹੈ ਵੀ। ਠੀਕ ਹੋ ਗਿਆ ਜੀ। हाँ जी। ਤੇ ਭਾਈ ਸਾਹਿਬ ਹੁਣ ਕੋਈ ਹੋਰ ਜਾਨਵਰਾਂ ਦਾ ਵੀ ਸ਼ੌਕ ਕਰਵਾਓ। ठीक है जी, कराने आ। पठ का करो जी। ਇਹ ਪੱਠ ਦਾ ਸ਼ੌਕ ਕਰਵਾਉਂਦੇ ਆ। ਨਾਲੇ ਭਾਈ ਸਾਹਿਬ ਮੂੰਹ ਕਿਸ ਤਰ੍ਹਾਂ ਵਾ ਜੀ? ਹੁਣ ਮੂੰਹ ਜਵਾਨ ਹੋ ਗਈ ਜੀ। ਤੇ ਕੀ ਕੱਦ ਹੋ ਗਿਆ ਇਹਦਾ ਜੀ? ਕੱਦ ਤਕਰੀਬਨ ਇਹਦਾ 43 ਪਲੱਸ ਵਾ। ਤੇ ਕਰਾਸ ਕਰਾਈ ਜੀ? हाँ जी कराई जी। ਤੇ ਮੋਰ ਕੋਈ ਕਰਾਸ ਹੈ? हाँ जी। ਹਾਂਜੀ, ਇਹ ਤੇ ਫੇਸ ਦਾ ਸ਼ੌਕ ਕਰੋ ਜੀ। ਛੋਟੀ ਹੁੰਦੀਆਂ ਵੀ ਤੁਸੀਂ ਵੇਖੀ ਆ ਜੀ ਪੱਠ, ਤੇ ਮਾਸ਼ਾਅੱਲਾ ਬਹੁਤ ਹੀ ਖੂਬਸੂਰਤ ਚੀਜ਼ ਆ ਜੀ। ਜੀ ਇੱਕ ਹੋਰ ਪੱਠ ਆ ਗਈ ਆ ਜੀ, ਉਹਦਾ ਸ਼ੌਕ ਕਰਵਾ ਰਹੇ ਹਾਈ ਸਾਹਿਬ। ਹਾਈ ਸਾਹਿਬ ਵਿੱਚ ਦੱਸੋ ਨਾ ਕੋਈ ਬੰਦਿਆਂ ਨੂੰ ਬਹੁਤ ਬਰੀਕ ਚਮੜੀ ਦੀ ਹੈ। ਜਿਹੜਾ ਨਾ ਸ਼ੌਕੀਨ ਬੰਦਾ ਵਾ ਜੀ ਉਹਨੇ ਆਪ ਹੀ ਵੇਖ ਲੈਣੀ ਹੈ। ਠੀਕ ਹੋ। ਜਿਹੜਾ ਸ਼ੌਕੀਨ ਨੀਗਾ ਉਹਨੂੰ ਫਿਰ ਦੱਸ ਦਿੰਨੇ ਆ, ਚੈੱਕ ਕਰ ਲੈਣ। ਜੀ ਇਹ ਸਿੰਘ ਆਪਣੇ ਇਹਦੇ ਵਜੂਦ ਦੇ ਉੱਪਰ ਜਿਹੜੀ ਸਕਿਨ ਹੈ ਨਾ ਜੀ ਉਹੋ ਹੀ ਆ, ਹੋਰ ਫਾਲਤੂ ਸ਼ੈ ਕੋਈ ਨਹੀਂ, ਨਾ ਹੱਡੀ ਕੋਈ ਵਾਧੀ ਆ ਜੀ। ਇਹ ਆ ਬਰੀਕੋ 2 ਬੱਕਰੀ। ਬਰੀਕੋ 2 ਬੱਕਰੀ ਆ ਜੀ, ਮਾਸ਼ਾਅੱਲਾ ਜੀ। ਕੰਨਾਂ ਦੀ ਲੈਂਥ ਪੂਰੀ, ਫੇਸ। ਇਹ ਸਭ ਸੂਈ ਹੈ ਜੀ ਕਿ ਸੂਣ ਵਾਲੀ ਹੈ? ਤਕਰੀਬਨ ਕੋਈ 2.5 ਮਹੀਨਿਆਂ ਦੀ ਸੀ ਤੇ ਬੱਚੇ ਦਾ ਆਇਆ ਹੋ ਗਿਆ। ਅੱਛਾ ਜੀ, ਠੀਕ ਹੋ ਗਿਆ। ਦੇਖੋ ਜੀ ਕਿਆ ਬਾਤ ਹੈ ਜੀ, ਕਮਾਲ ਦੀ ਚੀਜ਼ ਹੈ ਜੀ। ਹਵਾਨਾ ਵੀ ਬਹੁਤ ਪਿਆਰਾ ਮਾਸ਼ਾਅੱਲਾ ਜੀ। ਹਾਈ ਸਾਹਿਬ ਇੱਕ ਹੋਰ ਪੱਠ ਦਾ ਸ਼ੌਕ ਕਰਵਾ ਰਹੇ ਜੀ, ਨਾਗਰੇ 'ਚ ਜੀ। ਕਮਾਲ ਦੀ ਚੀਜ਼ ਆ ਜੀ, ਕਮਾਲ ਬਿਊਟੀ ਆ ਜੀ। ਫੇਸ ਤੁਹਾਨੂੰ ਜਿਹਦਾ ਚੈੱਕ ਹੋਣਾ ਜੀ, ਚੈੱਕ ਕਰੋ ਜੀ, ਫੇਸ ਬਿਊਟੀ ਹੈ ਜੀ ਮਾਸ਼ਾਅੱਲਾ। ਚਲੋ ਲੇਵਾ ਚੈੱਕ ਕਰਵਾਉਂਦੇ ਜੀ। ਸਭ ਆ ਕਿੰਨਵੇਂ ਸੂਏ ਹੈ ਜੀ? ਦੂਸਰੇ ਸੂਏ ਜੀ। ਦੂਸਰੇ ਸੂਏ ਹੈ ਜੀ। ਹਾਂਜੀ ਮਾਸ਼ਾਅੱਲਾ ਜੀ। ਇਹਦੇ ਬਾਰੇ ਚ ਦੱਸੋ ਜੀ, ਇਹਦੇ ਹਵਾਨੇ ਦੇ ਬਾਰੇ। ਦੱਸਣ ਦੀ ਜ਼ਰੂਰਤ ਹੀ ਨਹੀਂ ਜੀ, ਬੰਦੇ ਨੇ ਨਵੇਂ ਸ਼ੌਕੀਨ ਬੰਦੇ ਜੀ ਉਹਨਾਂ ਵਾਸਤੇ ਜੀ। ਸਰਦੀ ਇਹ ਦੂਸਰੇ ਸੂਏ ਹੁਣ ਨਾ ਬੱਚੇ ਦੇ ਪਿੱਛੇ ਜਾਨਵਰ ਬਿਮਾਰ ਹੋਏ ਸੀ, ਉਹਦੀ ਵਜ੍ਹਾ ਇਹਦੇ ਬੱਚੇ ਦਾ ਆਇਆ ਹੋਇਆ। ਅੱਛਾ ਜੀ, ਅੱਛਾ ਜੀ। ਇਹ ਦੂਸਰੇ ਸੂਏ ਸੂਈ ਆ। ਲੋ ਜੀ ਮਾਸ਼ਾਅੱਲਾ ਜੀ, ਲੇਵਾ ਚੈੱਕ ਕਰੋ ਜੀ ਬੱਕਰੀ ਦਾ, ਕਿਆ ਕਮਾਲ ਦੀ ਚੀਜ਼। ਜਿਹੜਾ ਇਹਦਾ ਪਹਿਲੇ ਸੂਏ ਦੇ 2 ਬੱਚੇ ਸੀ, ਬੱਕਰਾ ਮੈਂ ਦੇਤਾ ਸੀ ਲਾਹੌਰ ਜੀ ਤੇ ਪੱਠ ਜਿਹੜੀ ਉਹ ਵਿਹਾੜੀ ਦੇ ਵਿੱਚ ਮਾਜਦ ਕੋਲ। ਮਾਜਦ ਭਾਈ ਦੇ? ਹਾਂਜੀ ਮਾਜਦ ਭਾਈ ਕੋਲ। ਠੀਕ ਹੋ ਗਿਆ, ਠੀਕ। ਲੋ ਜੀ ਅੱਜ ਦੀ ਵੀਡੀਓ ਕਰਦੇ ਐਂਡ ਇਨਸ਼ਾਅੱਲਾ ਜੀ ਅਗਲੀ ਵੀਡੀਓ 'ਚ ਹੋਏਗੀ ਮੁਲਾਕਾਤ।